बिस्मिल्लाहिर्रहमानिर्रहीम गुआची रूहां प्रोग्राम देखने वाले सारे दोस्तों मित्रों वेलिया लेंदे चढ़ते पंजाब ते दुनिया भर च बैठे पंजाबियों मेरे वालों यानी कि जवेद हुसैन राणा वालों अस्सलाम वालेकुम जी सत श्री अकाल। साढ़े इस प्रोग्राम नूं दुनिया भर च देखते ने अमरीका कनेडा है जी ते यूरोप की जिन्हें भी मुल्क ने उन्होंने चढ़ते लेंदे पंजाब लोग सानू देखते ही ने लेकिन पूरी दुनिया साढ़े प्रोग्राम देखते हैं। असी 1947 की जिहड़ी हिस्टरी है उन्होंने उस वेले दे बजुर्ग ने जिहड़े उन्हां कोलों लै के ते थोड़े तिकर अपने प्रोग्राम विच जिहड़ी ओह पहुँचाई दी है। साडा गल करन दा विच मकसद यही हुंदा है कि उस वेले दीआं जिहड़ियां गल्लां ने उस समें किहड़े किहड़े लोक इहनां पिंडां दे विच जिहड़ा ना उह रहि के गए ने इह उस वेले बजुर्ग जिहड़े ने हुण उह चाहे उदों उहनां दी उमर कोई 16-17 साल दसदा कोई 18-19 साल दसदा कोई कहिंदा 25 साल दा सी लेकिन उस टाइम सारी हौले सी ए उस टाइम ये बच्चे सी लेकिन कई बजुर्ग ऐसे ने कि वह बच्चे होने के बावजूद भी उन्होंने एक एक चीज़ एक एक निशानी एक एक घर का इस तरह पता है कि जिस तरह एक कल की गल हालांकि 76 वरे पहले दियां गल्लां ने ते अज जिहड़े शख्सियत है जिहड़े बजुर्ग ने थोड़ी गलबात कराने ये रहमानी बरादरी इन्हां दी ते बाबा इस्माइल ये बाबा इस्माइल है जिहड़ा इहनूं इस तरह गल्लां याद ने 1947 दियां कि जिस तरह ये कल की गल है ते मेरे पिछे तुसीं जिहड़ी इमारत हुण देख रहे हो ये जंज घर है जी। उदों कहिंदे हुंदे सी कि जिहड़े पिंडां दे विच जंज घर बणाउंदे हुंदे सी ते ये जंज घर इत्थे बरातां बहिंदियां हुंदियां ने। एक टाइम होना 1947 तों पहले कि इत्थे बड़ियां रौनकां होणियां ने इत्थे जिवें अज साडे मैरिज पैलेस बणे होए ने जिवें साडे मैरिज हाल ने उत्थे लोक इकट्ठे हुंदे ने ते हुण दियां जिहड़ियां ट्रांसपोर्ट है वह लहदा उस टाइम घोड़ियां तो इस टांगिया का रवाज सी उदों इत्थे घोड़ियां बन्नदे हुंदे सी लोक तो इस मैरिज हाल च इहनूं कह लो या उस टाइम का जंज घर इत्थे बरातां बहिंदियां हुंदियां सी चाहे वह सिखां दियां सी मुसलमानां दियां सी या हिंदुआं दियां सारयां दी सांझ हुंदी सी। इत्थे जिन्ने भी इस पिंड दे विच खूह ने या जिहड़े भी इस पिंड दे विच घर ने अज भी कई निशानियां उहनां दियां मौजूद ने ते इह बजुर्गां नूं सारी एक एक चीज़ पता। चलो थोड़ी गलबात कराने जी सीधे चल के बजुर्गों नाल ते उन्हां नाल गलबात करदे आ ते पुछदे आ कि किस तरह का वेला सी किस तरह के लोग सी ते किवें गए ने इत्थों सारियां गल्लां उन्हां कोलों पुछदे। चलो आइए अस्सलाम वालेकुम। वालेकुम सलाम बुजुर्गो ना की है तुहाडा? इस्माइल। इस्माइल बाबाजाद तुहाडे बुजुर्ग वाल साहब दा नाम की है? अलादाद। अलादाद ते दादे दा नाम? पीर बख्श। पीर बख्श ते ऐ केड़ा पिंड है जिथे आप हुण बैठे हैं? कमास। कमास पिंड है ये केड़े जिले च है? लाहौर दे जिले च। पहले के भी लाहौर च जिले च सी जदों पाकिस्तान पहले भी लाहौर च है पहले तो ला के लाहौर दे जिले च है लाहौर दे जिले च पहले कहंदे तहसील कसूर हुंदी सी इहदी हां हां ते हुण फिर वापस रेवेंट बन गई हुण रेवेंट हो गई हुण रेवेंट हो गई ठीक हो गया ते नाल नाल केड़े केड़े पिंड ने इहदे? मान सुल्तान के भाई कोर नाले। अच्छा ते आप ਘਮਿਆਰਾਂ ਦਾ ਵਾੜਾ ਇੱਧਰ ਪਿੱਛੇ ਜੀਏ ਕਾ ਟਿੱਬਾ ਤਮੋਏ ਕੇ ਖੂ ਠੀਕ ਹੈ ਜੀ ਸ਼ਾਮ ਕੀਆਂ ਪੱਟੀਆਂ ਸ਼ਾਮ ਕੀ ਜਿਹੜੇ ਮਰਜ਼ੀ ਠੀਕ ਹੈ ਜੀ ਮੰਗਾ ਮੰਗਾ ਸ਼ਹਿਰ ਮੰਗਾ ਲੱਗਦਾ ਹੈ ਕਿ ਰੈਵੈਂਡ ਲੱਗਦਾ ਸੀ ਸ਼ੁਰੂ ਤੋਂ ਹਾਂ ਪਹਿਲੇ ਰੈਵੈਂਡ ਰੈਵੈਂਡ ਲੱਗਦਾ ਹੈ ਤੇ ਬਜ਼ੁਰਗੋ ਜਦੋਂ ਵੰਡ ਹੋਈ ਹੈ ਜਦੋਂ ਪਾਕਿਸਤਾਨ ਬਣਿਆ ਹੈ ਉਦੋਂ ਕਿੰਨੀ ਕੁ ਉਮਰ ਸੀ ਤੁਹਾਡੀ? 12-13 ਸਾਲ ਦਾ ਸੀ। 13 ਸਾਲ ਦੇ ਸੀ ਤੁਸੀਂ? ਸੰਭਾਲ ਹੈ ਪੂਰੀ ਤੁਹਾਨੂੰ? ਪੂਰੀ ਸੰਭਾਲ ਹੈ ਮੈਂ। ਤੇ ਜਿਹੜੇ ਇੱਥੇ ਵਸ ਕੇ ਲੋਕ ਗਏ ਨੇ ਉਹਨਾਂ ਨੂੰ ਜਾਣਦੇ ਹੋ? ਮੈਂ ਜਾਣਦਾ ਸਾਰਿਆਂ ਨੂੰ। ਤੇ ਇਸ ਪਿੰਡ ਦੇ ਵਿੱਚ ਮੁਸਲਮਾਨ ਜ਼ਿਆਦਾ ਸੀ ਹਿੰਦੂ ਜ਼ਿਆਦਾ ਸੀ ਕਿ ਸਿੱਖ ਜ਼ਿਆਦਾ ਸੀ? ਹਿੰਦੂ ਜ਼ਿਆਦਾ ਸਨ। ਹਿੰਦੂ ਜ਼ਿਆਦਾ ਸੀ ਆਪਣੇ ਕਮਾਸ ਦੇ ਵਿੱਚ? ਖੱਤਰੀ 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 ਹਿੰਦੂ ਸਾਡੇ ਨੇ। ਅੱਛਾ ਅੱਛਾ। ਸਿੱਖਾਂ ਦੇ ਘਰ ਥੋੜ੍ਹੇ ਸਨ? ਸਿੱਖਾਂ ਦੇ ਘਰ ਥੋੜ੍ਹੇ ਸੀ ਤੇ ਮੁਸਲਮਾਨ ਵੀ ਵਾਹਵਾ ਸੀ? ਮੁਸਲਮਾਨ ਬਥੇਰੇ ਸਨ ਕਿਲੇ ਸਾਡੇ ਘੁਮਿਆਰ। ਅੱਛਾ ਘੁਮਿਆਰ ਜਿਹੜੇ ਸੀ ਸਾਰੇ ਤੇਲੀ ਤੇ ਮੋਚੀ ਹੈ ਤਿੰਨ ਚਾਰ ਕੌਮਾਂ ਜਿਹੜੀਆਂ ਬੈਠੀਆਂ ਨੇ ਇਹ ਸ਼ੁਰੂ ਦੀਆਂ ਬੈਠੀਆਂ ਤੇ ਬਜ਼ੁਰਗੋ ਇਹ ਜਦੋਂ ਪਾਕਿਸਤਾਨ ਬਣਨ ਤੋਂ ਪਹਿਲੇ ਆਪਣਾ ਪਿੰਡ ਕੱਚਾ ਸੀ ਕਿ ਪੱਕੇ ਪੱਕਾ ਸੀ? ਕੱਚਾ ਸੀ। ਕਈ ਆਇਆ ਪਕਾ ਪੱਕੇ ਬਾਜ਼ਾਰ ਪੱਕਾ ਸਾਰਾ ਖਤਰੀਆਂ ਘਰ ਪੱਕੇ ਸਨ ਬਾਕੀ ਸਾਰਾ ਪਿੰਡ ਕੱਚਾ ਹੈ। ਜੰਜ ਘਰ ਬਣਿਆ ਹੋਇਆ ਜਿਹੜਾ ਉਹ ਵੀ ਵੱਡਾ ਉਹ ਪੱਕਾ ਉਹ ਫਿਰ ਬਣਿਆ ਜਦੋਂ ਸਕੂਲ ਟੱਠਾ ਨਾ ਮੀਂਹ ਬਾਰਿਸ਼ਾਂ ਬੜੀਆਂ ਪਈਆਂ ਹਾਂਜੀ ਤੇ ਫਿਰ ਬਣਾ ਤੋਂ ਜੰਜ ਘਰ ਪਹਿਲਾਂ ਬਣਾਏ ਸਿੱਖਾਂ ਨੂੰ ਉਹਨੇ ਸਕੂਲ ਬਣਾ ਤਾ ਫਿਰ ਸਕੂਲ ਬਣਾ ਦਿੱਤਾ ਸਕੂਲ ਰਹਿ ਗਿਆ ਨਾ ਉਹ ਮੀਂਹ ਕੱਚਾ ਸਕੂਲ ਸੀ ਠੀਕ ਹੋ ਗਿਆ ਤੇ ਇਹ ਸਕੂਲ ਪਹਿਲੇ ਤੋਂ ਹੀ ਹੈ ਪਾਕਿਸਤਾਨ ਬਣਨ ਤੋਂ ਪਹਿਲੇ ਵੀ ਸਕੂਲ ਹੈਗਾ ਸੀ ਇਸ ਪਿੰਡ 'ਚ? ਉਹ ਜਿਸ ਮਸਜਿਦ ਨੇ ਹਾਂਜੀ ਇੱਥੇ ਸਕੂਲ ਸੀ
ਤੇ ਜਦ ਆ ਜਿਹੜੀ ਨਹਿਰ ਹੈ ਸ਼ੁਰੂ ਤੋਂ ਹੀ ਹੈਗੀ ਹੈ ਸ਼ੁਰੂ ਤੋਂ ਨਹਿਰ ਹੈਗੀ ਹੈ ਤੇ ਰੋਈ ਹੈ ਜਿਹੜੀ ਇਹ ਬਾਅਦ 'ਚ ਬਣੀ ਹੈ ਬਾਅਦ 'ਚ ਅਯੂਬ ਨੇ ਬਣਾਈ ਅਯੂਬ ਦੇ ਦੌਰ 'ਚ ਬਣੀ ਹੈ ਠੀਕ ਹੋ ਗਿਆ ਤੇ ਆ ਜਿਹੜਾ ਬੋਰਡ ਹੈ ਆਪਣੇ ਪਿੰਡ 'ਚ ਵੱਡਾ ਬੋਰਡ ਸੀ ਜਿਹੜਾ ਜਿੱਥੇ ਸਾਈਆਂ ਦਾ ਬੋਰਡ ਹੈ ਜਿਹੜਾ ਇਹ ਵੀ ਪਹਿਲੇ ਤੋਂ ਹੀ ਸੀ ਇਹ ਪਹਿਲੋਂ ਦਾ ਹੀ ਸੀ ਇੱਥੇ ਪਹਿਲੋਂ ਦਾ ਇੱਥੇ ਸਾਈ ਰਹਿੰਦੇ ਸੀ ਸਾਰੇ ਸਾਈਆਂ ਦਾ ਮਹੱਲਾ ਸਾਈਆਂ ਦਾ ਆਹ ਪਿੱਛੋਂ ਬਾਜੀ ਉਹ ਫੜਾ ਹੋਈ ਹੈ ਪਹਿਲਾਂ ਸੂਬੇ ਸਾਈ ਦਾ ਘਰ ਹੈ ਤੇ ਅਸੀਂ ਵੇਲੀ ਬਾਜੀ ਸਾਨੂੰ ਵਸੋਂ ਹੀ ਨਹੀਂ ਸੀ ਬਾਕੀ ਸਾਰੇ ਸਾਈ ਪਿੱਛਾ ਪਿੱਛੇ ਸਨ ਪਿੱਛਾ ਪਿੱਛਾ ਰਹਿੰਦੇ ਸੀ ਠੀਕ ਹੋ ਗਿਆ ਇਹ ਤਾਂ ਹੁਣ ਬਾਜੀ ਹੋ ਗਿਆ ਬਾਜੀ ਗਏ ਅੱਛਾ ਬਜ਼ੁਰਗੋ ਵੰਡ ਹੋਈ ਨੂੰ 76 ਸਾਲ ਹੋ ਗਏ ਨੇ ਉਸ ਤੋਂ ਪਹਿਲੇ ਦੀਆਂ ਗੱਲਾਂ ਨੇ ਇਹ ਬੜੀ ਯਾਦਦਾਸ਼ਤ ਦੀ ਗੱਲ ਹੈ ਜਿਹੜੀਆਂ ਗੱਲਾਂ ਮੇਰੀ 34 35 ਦੀ ਪੈਦਾਇਸ਼ ਹੈ 34 35 ਦੀ ਪੈਦਾਇਸ਼ ਹੈ ਤੁਹਾਡੀ ਤੇ ਬਜ਼ੁਰਗੋ ਪਿੰਡ ਦਾ ਜਿਹੜਾ ਆਪਣੇ ਦਾ ਹੈ ਸੀ ਮਾਲਕ ਸੀ ਜਿਹੜੇ ਮੋਟੇ ਮਾਲਕ ਸੀ ਉਹ ਖੱਤਰੀ ਸੀ ਹਿੰਦੂ ਕੇ ਮੁਸਲਮਾਨ ਸੀ ਕਿ ਸਿੱਖ ਸੀ ਸਿੱਖ ਸੀ ਜ਼ਿਆਦਾ ਉਹ ਕਿਹੜੇ ਕਿਹੜੇ ਘਰ ਮਾਲਕ ਸੀ ਉਹ ਇਕੱਲੇ ਘਰ ਦਾ 1000 ਕਮਾਉਣਾ ਮਾਲਕ ਸੀ ਉਹ 1100 ਦਾ ਉਹ ਜਿਹੜੇ ਗਫਾਰ ਦਾ ਮੁੰਡਾ ਰਹਿੰਦਾ ਹਾਂਜੀ ਇਹ ਉਹਨਾਂ ਨੂੰ ਭਾਗੀ ਕੇ ਕਹਿੰਦੇ ਭਾਗੀ ਕੇ ਸਾਜਦੇ ਸੀ ਭਾਗੀ ਕੇ ਸਾਜਦੇ ਉਹ ਇਕੱਲੇ ਤੀਜੇ ਹਿੱਸੇ ਮਾਲਕ ਸਨ ਯਾਨੀ ਕਿ ਤੀਸਰੇ ਹਿੱਸੇ ਦੇ ਉਹ ਇਕੱਲੇ ਮਾਲਕ ਸੀ ਇਹ 250 ਕਮਾਉਣੇ ਮਾਲਕ ਸਨ ਇਹ 500 ਕਮਾਉਣੇ ਮਾਲਕ ਸੀ ਉਹਦਾ ਨਾਂ ਕੀ ਦੱਸਿਆ ਜੀ ਹਜ਼ਾਰਾ ਸਿੰਘ ਨਹੀਂ ਇੱਕ ਦਿਨ ਆ ਰਿਹਾ ਸੀ ਹੀਰਾ ਦਾਸ ਹੀਰਾ ਉਹਨੇ ਪਿਓ ਦੇ ਨਾਂ ਅੱਛਾ ਜੀ ਚਾਚਾ ਸੀ ਕਿ ਪਿਓ ਸੀ ਉਹਨਾਂ ਹੀਰਾ ਦਾਸ ਸੀ ਅਤੇ ਮੁੰਡੇ ਨੇ ਇੱਕ ਦਿਨ ਵੱਡਾ ਕਰਤਾਰ ਉਹ ਮਰ ਗਿਆ ਸੀ ਕਰਤਾਰ ਸਿੰਘ ਕਰਤਾਰ ਸਿੰਘ ਇੱਕ ਬਚਨ ਸਿੰਘ ਇੱਕ ਜੋਗਿੰਦਰ ਸਿੰਘ ਇੱਕ ਬਚਨ ਸਿੰਘ ਹੋ ਗਿਆ ਇੱਕ ਜੋਗਿੰਦਰ ਸਿੰਘ ਹੋ ਗਿਆ ਕਰਤਾਰਾ ਤਿੰਨ ਭਰਾ ਸਨ ਕਰਤਾਰਾ ਬਚਨ ਸਿੰਘ ਜੋਗਿੰਦਰ ਜੋਗਿੰਦਰ ਇਹ ਤਿੰਨ ਭਰਾ ਸੀ ਇਹ ਯਾਨੀ ਕਿ ਤੀਸਰੇ ਹਿੱਸੇ ਦੇ ਮਾਲਕ ਸੀ ਪਿੰਡ ਦੇ ਪਿੰਡ ਦੇ ਤੀਜੇ ਹਿੱਸੇ ਮਾਲਕ ਤੀਜੇ ਹਿੱਸੇ ਦੇ ਮਾਲਕ ਸੀ ਤੇ ਜਿਹੜੇ ਇੱਥੇ ਰਹਿੰਦੇ ਹੁੰਦੇ ਸੀ ਇਹ 250 ਇਹ 500 ਕਮਾਉਣੇ ਮਾਲਕ ਸੀ 500 ਇਹ ਝੰਡਾ ਤੇ ਪ੍ਰੇਮ ਸੇ ਦੋ ਭਰਾ ਸਨ ਇਹ ਝੰਡਾ ਸਿਓ ਤੇ ਪ੍ਰੇਮ ਸਿਓ ਇਹ ਦੋ ਇਹ 250 ਕਮਾਉਣੇ ਮਾਲਕ ਸਨ ਦੋਵੇਂ ਭਰਾ ਇਹ ਚਾਰ ਭਰਾ ਸਨ ਇਹਨਾਂ ਦੇ ਵੀ ਮਕਾਨ ਪੱਕੇ ਸੀ ਆਹੋ ਪਹਿਲਾਂ ਦੇ ਪੱਕੇ ਨੇ ਅਰਜਨਸ ਤੇ ਕੇਰਸ ਤੇ ਭਾਨਸ ਊਧਮ ਸਿੰਘ ਇਹ ਚਾਰ ਭਰਾ ਸਨ ਚਾਰ ਭਰਾ 250 ਚ ਇਹ ਸਨ ਤੇ ਇਹ ਦੋ ਭਰਾ ਸਨ ਚਾਚਾ ਬਾਬਾ 250 ਚ 250 ਚ ਸੀ ਯਾਨੀ ਕਿ ਇਹ ਚਾਰ ਢੇਰੀ ਦੋ ਹਿੱਸਿਆਂ ਚ ਵੰਡੀ ਹੋਈ ਸੀ ਹਾਂ ਇਹ ਚੌਂ ਸਾਈ ਵੰਡੀ ਸੀ ਤੇ ਪ੍ਰੇਮ ਸਿੰਘ ਜਿਹੜਾ ਸੀ ਇਹ ਨੰਬਰਦਾਰ ਵੀ ਸੀ ਇਹ ਨੰਬਰਦਾਰ ਸੀ ਇਹ ਮਾਰ ਤੇ ਮਾਲ ਟੇਰੂ ਨੇ ਕਤਲ ਹੋ ਗਿਆ ਸੀ ਕਤਲ ਹੋ ਗਿਆ ਸੀ ਅੱਛਾ ਬੋੜੂ ਨੇ ਮਾਰਿਆ ਸੀ ਬੋੜੂ ਨੇ ਮਾਰਿਆ ਸੀ ਭਾਈ ਕੋਟ ਵਾਲੇ ਭਾਈ ਕੋਟ ਵਾਲੇ ਭਾਈ ਕੋਟ ਵਾਲੇ ਅਸੀਂ ਬਾਲ ਪਰ ਗਾਉਂਡ ਕੱਢਦੇ ਸਾਂ ਅੱਛਾ ਜਦੋਂ ਵੇਖ ਲਈ ਬਦਾਮੀ ਪੱਤੀਆਂ 'ਚ ਪੰਜ ਦੇ ਪਤੀ ਨੇ ਟੈਲਿਆ ਵਹਿ ਤਲੋਕੇ ਦਾ ਬੋੜੂ ਲੈ ਲਿਆ ਅੱਛਾ ਇਹਨਾਂ ਦਾ ਭਰਾ ਤਲੋਕਾ ਮਾਰਿਆ ਇਹਨਾਂ ਨੇ ਤਲੋਕਾ ਮਾਰਿਆ ਸੀ ਤਲੋਕਾ ਮਾਰਿਆ ਸੀ ਉਹ ਇਹਨਾਂ ਦਾ ਵੀ ਇਹਨਾਂ ਦਾ ਦੁਸ਼ਮਣੀ ਨਹੀਂ ਸੀ ਹੁੰਦੀ ਹਾਂਜੀ ਉਹਨਾਂ ਵੀ ਦੁਆਰਜਿਆਂ ਨੂੰ ਟੈਲਿਆ ਖੜਾ ਛੱਡ ਦੇ ਇਹ ਨਹੀਂ ਹਟਿਆ ਉਹਨਾਂ ਫਿਰ ਇਹਨੂੰ ਵੀ ਨਾਲ ਟਪਾ ਦਿੱਤਾ ਅੱਛਾ ਫਿਰ ਇਹਨੂੰ ਪ੍ਰੇਮ ਸਿੰਘ ਨੂੰ ਉਹਨਾਂ ਨੇ ਮਾਰ ਦਿੱਤਾ ਉਹਨੂੰ ਮਾਰ ਦਿੱਤਾ ਉਹ ਭਾਈ ਕੋਟ ਕੋਲ ਠੀਕ ਹੋ ਗਿਆ ਜੀ ਤੇ ਅੱਗੇ ਜਿਹੜੇ ਇਸ ਤੋਂ ਹੈਗੇ ਸੀ ਜਿਹੜੇ ਜੈਲਦਾਰ ਸੀ ਮੱਖਣ ਸਿੰਘ ਦੀ ਔਲਾਦ ਸੀ ਜਿਹੜੀ ਉਹਨਾਂ ਦਾ ਕੀ ਨਾਂ ਸੀ ਗਰਮੇਸ਼ ਉਹ ਜਿਹੜਾ ਉਹ ਦੱਸ ਇੱਕ ਤਾਂ ਬਾਲ ਸਿੰਘ ਇੱਕ ਚੰਨਣ ਤੇ ਇੱਕ ਮਾਲਾ ਸਿੰਘ ਹਾਂਜੀ ਇੱਕ ਚੰਨਣ ਸਿੰਘ ਇੱਕ ਮਾਲਾ ਸਿੰਘ ਮਾਲਾ ਸਿੰਘ ਤੇ ਇੱਕ ਅਰਜਨ ਸਿੰਘ ਅਰਜਨ ਸਿੰਘ ਇੱਕ ਦਲੀਪੂ ਸੀ ਇੱਕ ਦਲੀਪ ਸੀ ਦਲੀਪ ਸਿੰਘ ਸੀ ਹਾਂਜੀ ਤੇ ਉਹਨਾਂ ਦੇ ਔਲਾਦ ਸੀ ਜਿਹੜੀ ਉਹਨਾਂ ਦੇ ਨਾਂ ਕੀ ਸੀ ਉਹ ਦਿਨ ਦੱਸਿਆ ਇੱਕ ਦਿਨ ਔਲਾਦ ਦਾ ਮੈਨੂੰ ਪਤਾ ਇੱਕ ਦਿਨ ਦਾ ਆਪਦੀ ਬੁੜੀ ਮਾਰ ਦਿੱਤੀ ਅੱਛਾ ਸੰਗੂ ਨੇ ਦਾ ਅੱਛਾ ਸੰਗੂ ਸੀ ਸੰਗੂ ਤੇ ਚੰਨਣ ਤੇ ਮਾਲਾ ਸ ਹਾਂਜੀ ਤੇ ਬਾਲ ਸੇ ਭਰਾ ਚਾਰ ਭਰਾ ਸਨ ਅੱਛਾ ਉਹ ਜਿਹੜੀ ਮਾਈ ਦਾ ਕੁੜੀ ਦਾ ਹੱਥੀ ਜਾਂਦੇ ਅੱਛਾ ਇਹਨਾਂ ਦੇ ਦਾਦੇ ਨੇ ਚਾਰ ਭਰਾ ਪਰਦਾਦੇ ਨੇ ਅੱਛਾ ਚਾਰ ਭਰਾ ਸੀ ਇਹਨਾਂ ਦੇ ਜਿਹੜੇ ਪਿਓ ਸੀ ਇਹ ਚਾਰ ਭਰਾ ਸਨ ਚਾਰ ਸੀ ਅੱਛਾ ਤੇ ਇਹ ਇਹਨਾਂ ਦਾ ਘਰ ਕਿੱਥੇ ਜਾਂਦਾ ਸੀ ਇਹਨਾਂ ਦਾ ਇਹਦਾ ਮੱਖਣ ਸਿੰਘ ਜੈਲਦਾਰ ਦਾ ਯਾਰ ਇਹ ਤੈਨੂੰ ਦੱਸਣਾ ਵੀ ਇੱਥੇ ਹੁੰਦੇ ਸਨ ਜਿਹੜਾ ਪਿਛੋੜੇ ਦੇ ਮਸਜਿਦ ਦੇ ਅੱਛਾ ਮਸਜਿਦ ਦੀ ਬੈਕ ਸਾਈਡ ਤੇ ਤੇ ਬਾਬੇ ਜੀਜ ਕੇ ਦੇ ਬੱਲੇ ਕਰਿੰਦੇ ਸੀ ਇੱਥੇ ਰਹਿੰਦੇ ਸੀ ਇਹ ਪੱਕਾ ਮਕਾਨ ਸੀ ਹਾਂ ਨਹੀਂ ਕੱਚੇ ਸਨ ਪਹਿਲਾਂ ਉਦੋਂ ਅੱਛਾ ਉਦੋਂ ਕੱਚੇ ਹੁੰਦੇ ਸੀ ਹਾਂ ਉਹ ਵੀ ਕੱਚੇ ਸਨ ਉਹ ਜਿਹੜੇ ਇਹ ਰਹਿੰਦੇ ਸਨ ਮਾਲਾ ਤੇ ਜਿਹੜਾ ਬਾਜ਼ਾਰ ਬਣਿਆ ਹੋਇਆ ਸੀ ਜਿਹੜਾ ਚਬਾਰਾ ਸੀ ਇਹਨਾਂ ਨਾਲ ਇਹ ਕੌਣ ਸੀ ਇੱਥੇ ਰਹਿੰਦਾ ਖੱਤਰੀ ਸਨ ਇਹ ਖੱਤਰੀ ਸੀ ਇੱਥੇ ਦੇ ਖੱਤਰੀਆਂ ਦੁਕਾਨਾਂ ਹਨ 3-4 ਅੱਛਾ ਇੱਕ ਬੈਂਕੇ ਦੀ ਇੱਕ ਨੰਦ ਦੀ ਇੱਕ ਸੋਹਣ ਦੀ ਇੱਕ ਬਿਹਾਰੀ ਦੀ ਠੀਕ ਹੈ ਤੇ ਬਜ਼ੁਰਗੋ ਜਿਹੜਾ ਹੈ ਸੀ ਉਸ ਤੋਂ ਅੱਗੇ ਜਿੱਥੇ ਮੁਸਫਾ ਪਟਵਾਰੀ ਰਹਿੰਦਾ ਹੁੰਦਾ ਸੀ ਉਹ ਕਿੰਨਾ ਦੀ ਸੀ ਉਹ ਬੇਰੀਆਂ ਸ਼ਾਹ ਦੇ ਸਨ ਮਕਾਨ ਬੇਰੀ ਸ਼ਾਹ ਦੇ ਸੀ ਹਾਂ ਬੇਰੀ ਸ਼ਾਹ ਖੱਤਰੀ ਸੀ ਹਾਂ ਖੱਤਰੀ ਸਨ ਉਹਦੀ ਵੀ ਜ਼ਮੀਨ ਹੈਗੀ ਸੀ ਨਹੀਂ ਉਹ ਉਹਨਾਂ ਗਹਿਣੇ ਗੁਣੇ ਲਈਆਂ ਸੀ ਕੰਮ ਗਹਿਣੇ ਲੈਂਦੇ ਸੀ ਉਹ ਸ਼ਾਹ ਸੀ ਉਹ ਪੈਸੇ ਦਿੰਦੇ ਸੀ ਜ਼ਮੀਨਾਂ ਗਹਿਣੇ ਲੈਂਦੇ ਸੀ ਗਹਿਣੇ ਖੱਤਰੀ ਮਾਲਕ ਨਹੀਂ ਸਣੇ ਮਾਲਕ ਨਹੀਂ ਸੀ ਹੈਗੇ ਤੇ ਜਿਹੜਾ ਇੱਧਰ ਰਹਿੰਦਾ ਹੁੰਦਾ ਸੀ ਉਹਦਾ ਉਹ ਕੌਣ ਸੀ ਜਿਹੜੇ ਜਿਹਦੀ ਚਬੁਰਜੀ ਬਣੀ ਹੋਈ ਸੀ ਉਹ ਚਾਰ ਬੁਰਜੀਆਂ ਬਣੀਆਂ ਜਿਹਦੇ ਮਕਾਨ ਦੀਆਂ ਕਿੱਥੇ ਉਹ ਛੱਪੜ ਦੇ ਕੰਢੇ ਤੇ ਜਿੱਥੇ ਸ਼ਾਹ ਵਾਲੀ ਮਸਜਿਦ ਹੈ ਚਾਰ ਬੁਰਜੀਆਂ ਮੈਨੂੰ ਨਹੀਂ ਪਤਾ ਤੁਸੀਂ ਦੱਸਿਆ ਨਹੀਂ ਉੱਥੇ ਮਾਲ ਬਣਦੇ ਹੁੰਦੇ ਸੀ
ਬਾਬੇ ਆਲਮ ਕੇ ਘਰਾਂ ਦੇ ਕੋਲੇ ਉਹ ਬੈਂਕੇ ਸ਼ਾਹ ਜੇ ਵੇਲੀ ਸੀ ਮਾਰ ਉਹ ਵੀ ਬੈਂਕੇ ਸ਼ਾਹ ਜਿਹੜਾ ਸੀ ਉਹ ਵੀ ਖੱਤਰੀ ਸੀ ਉਹ ਵੀ ਜ਼ਮੀਨਾਂ ਲੈਂਦਾ ਸੀ ਵਿਆਜ ਲੈਂਦਾ ਸੀ ਵਿਆਜ ਤੇ ਲੈ ਦੇ ਦੇਣ ਪੈਸੇ ਤੇ ਜ਼ਮੀਨ ਰੱਖ ਲੈ ਅੱਛਾ ਜ਼ਮੀਨ ਰੱਖ ਲੈਂਦਾ ਹੁੰਦਾ ਸੀ ਤੇ ਬਜ਼ੁਰਗੋ ਜਿਹੜਾ ਜਿਹਨੂੰ ਆਪਾਂ ਕਿਲਾ ਕਹਿੰਦੇ ਹਾਂ ਉੱਥੇ ਵੀ ਰਹਿੰਦੇ ਹੁੰਦੇ ਸੀ ਉੱਥੇ ਮਾਲਾ ਜਿਹੜਾ ਨਾ ਜਿਹਦਾ ਵੱਡਾ ਛਾਬੂ ਹੈ ਉਹਦੇ ਹੁੰਦਾ ਸੀ ਹਾਂਜੀ ਜਿਹਦਾ ਕੁੜੀਆਂ ਨੇ ਮੇਰਾ ਦਾਦਾ ਸੀ ਹਾਂਜੀ ਤੇ ਇਹ ਤੇ ਇਹਦੇ ਹੁੰਦਾ ਸੀ ਜਿਹਦਾ ਵੱਡਾ ਛਾਬੂ ਹੁੰਦਾ ਹਾਂ ਤੇ ਕਿਲਾ ਜਿਹੜਾ ਉੱਥੇ ਪੜ੍ਹਾ ਹੁੰਦੇ ਸਨ ਉਹ ਮਾਲਾ ਸਿੰਘ ਮਾਲਾ ਸਿੰਘ ਜਿਹੜਾ ਇਹ ਉੱਥੇ ਰਹਿੰਦਾ ਹੁੰਦਾ ਜਿੱਥੇ ਬਾਬੇ ਸ਼ਾਹਬਦੀਨ ਦਾ ਹੁਣ ਘਰ ਹੈ ਜਿੱਥੇ ਆਪਣਾ ਨੰਬਰਦਾਰ ਦਾ ਹੈਗਾ ਮਮਾ ਸੈਨ ਦਾ ਆਹੋ ਉੱਥੇ ਉਹਨਾਂ ਦਾ ਘਰ ਉੱਥੇ ਸੀ ਠੀਕ ਹੈ ਅਤੇ ਇਹ ਜਿਹੜੇ ਸੀ ਦੂਜੇ ਉਹ ਉਹਨਾਂ ਦੇ ਖੜੇ ਕੁੜੀ ਮੈਨੂੰ ਦੱਸਿਆ ਨਹੀਂ ਉਹ ਇਹਨਾਂ ਦੇ ਕਿਲਾ ਜਾਣਦੀ ਹੋਵੇਗੀ ਉਹਨਾਂ ਨੂੰ ਉਹ ਕਿਲੇ ਰਹਿੰਦੇ ਸਨ ਦੋ ਘਰ ਉੱਥੇ ਸਨ ਉਹ ਕੀ ਸੀ ਪਿਆਰਾ ਅਤੇ ਰਾਜਾ ਅਤੇ ਇਸ ਤਰ੍ਹਾਂ ਕਰਕੇ ਪਿਆਰਾ ਸਿੰਘ ਰਾਜਾ ਸਿੰਘ ਦੱਸਦੇ ਸੀ ਨਾ ਅੱਗੇ ਹਾਂਜੀ ਉਹ ਕਿਲੇ ਹੁੰਦੇ ਸਨ ਦੋ ਘਰ ਉਹ ਵਿੱਚ ਘਰ ਖੂਹੀ ਦਾ ਇਹਦਾ ਅਤੇ ਕੈਸ ਦਾ ਅੱਛਾ ਜਦੋਂ ਜੀਰੋ ਹੁੰਦਾ ਇੱਕ ਦੂਜਾ ਅੱਛਾ ਜੀਰੋ ਬਾਬੂ ਮੱਟ ਕੇ ਹੁੰਦੇ ਨੇ ਠੀਕ ਹੈ ਅਤੇ ਜਿਹੜਾ ਜੰਜ ਘਰ ਬਣਿਆ ਹੋਇਆ ਸਕੂਲ ਬਣਿਆ ਇਹ ਤਾਂ ਜੰਜ ਵਾਸਤੇ ਬਣਾਇਆ ਸਨ ਅੱਛਾ ਇਹ ਤੁਸੀਂ ਬਣ ਸਹੀ ਅਸਲੀ ਹਾਲਤ 'ਚ ਦੇਖਿਆ ਹਾਂ ਜਦੋਂ ਬਣਿਆ ਮੈਨੂੰ ਪਤਾ ਪਹਿਲਾਂ ਸਕੂਲ ਇੱਥੇ ਸੀ ਫਿਰ ਟਹਿ ਗਿਆ ਮੀਆਂ ਬਾਰਿਸ਼ਾਂ ਬੜੀਆਂ ਪਈਆਂ ਉਦੋਂ ਅਤੇ ਉਹ ਟਹਿ ਗਿਆ ਮੁੜੇ ਅਸੀਂ ਸਕੂਲ ਬਣਾ ਤਾ ਪੜ੍ਹੇ ਲਿਖੇ ਲੋਕ ਸੀ ਕੌਣ ਸਿੱਖਾਂ 'ਚੋਂ ਸਿੱਖੋ ਬਥੇਰੇ ਪੜ੍ਹੇ ਸਨ ਕੋਈ ਪਾੜ ਕੋਈ ਪੜ੍ਹੇ ਅੱਛਾ ਖੱਤਰੀ ਬਾਦੇ ਪੜ੍ਹੇ ਹੁੰਦੇ ਖੱਤਰੀ ਜ਼ਿਆਦਾ ਪੜ੍ਹੇ ਸੀ ਅਤੇ ਬਜ਼ੁਰਗੋ ਇਹ ਪਿੰਡ ਆ ਜਿਹੜਾ ਆਪਣਾ ਕਮਾਸ ਇਹਦੇ 'ਤੇ ਇੱਥੇ ਖੂਹ ਖਾ ਵੀ ਕੋਈ ਲੱਗੇ ਹੋਏ ਸੀ ਖੂਹ ਬੜੇ ਸਨ ਅੱਛਾ ਇੱਕ ਤਾਂ ਖੂਹ ਹੈਗਾ ਸੀ ਉਹ ਇੱਕ ਤਾਂ ਖੂਹ ਆ ਜਿਹਦੇ ਦੇਣ ਕੇ ਘਰ ਹੈ ਹਾਂਜੀ ਤਾਜਾ ਮਾਜੇ ਕਾ ਹਾਂਜੀ ਵੇਖਿਆ ਜੀ ਹਾਂਜੀ ਹਾਂਜੀ ਇੱਕ ਇੱਥੇ ਖੂਹ ਸੀ ਹਾਂਜੀ ਇੱਕ ਹੈਗਾ ਜੀ ਉਹਨੂੰ ਯਾਰਾਂ ਇਹ ਤੋਂ ਭਾਈ ਦਾ ਖੂਹ ਸਾਧਦੇ ਸਾਂ ਭਾਈ ਦਾ ਖੂਹ ਜਿਹੜਾ ਹੈਗਾ ਕਿ ਯਾਰਾਂ ਦਾ ਖੂਹ ਸਾਧਦੇ ਸਾਂ ਇੱਕ ਜਿਹਦੇ ਰਾਣਾ ਦਾ ਖੂਹ ਹੈ ਹਾਂਜੀ ਉਹਨੂੰ ਮਾਲਾ ਦਾ ਖੂਹ ਸਾਜਿਆ ਮਾਲਾ ਦਾ ਅੱਗੇ ਨਾਲ ਹੀ ਹਾਂਜੀ ਜਿਹਦੀ ਪੋਤਰੀ ਹਾਂਜੀ ਇਹ ਉਹਨਾਂ ਦਾ ਖੂਹ ਹੁੰਦਾ ਸੀ ਅੱਛਾ ਇਹ ਮਾਲਾ ਸਿੰਘ ਦਾ ਵੀ ਖੂਹ ਹੁੰਦਾ ਸੀ ਮਾਲਾ ਦਾ ਖੂਹ ਸੀ ਜ਼ਮੀਨ ਵਾਵਾ ਸੀ ਇਹਨਾਂ ਦੀ ਆਹੋ ਜਿਹਦੀ ਪੋਤਰੀ ਹੈ ਹਾਂ ਉਹਨਾਂ ਦੀ ਜ਼ਮੀਨ ਵਾਵਾ ਸੀ ਆਹੋ ਅਤੇ ਇੱਕ ਖੂਹ ਸੀ ਇੱਥੇ ਆ ਸਖੀ ਸਰਵਰ ਕੋਲ ਸਖੀ ਸਰਵਰ ਕੋਲ ਇਹ ਰੋਸਿਆਂ ਵਾਲਾ ਖੂਹ ਸਾਧਦੇ ਰੋਸਿਆਂ ਵਾਲਾ ਖੂਹ ਸਾਧਦੇ ਸੀ ਅਤੇ ਹੁਣ ਤਾਂ ਖੂਹ ਕੋਈ ਨਹੀਂ ਰਿਹਾ ਰੋਈਓ ਪਾਰ ਉਹ ਜੇ ਜਮਾਲ ਦੀ ਜੱਟ ਰਹਿੰਦੇ ਹਾਂ ਹਾਂ ਬਾਬੇ ਜਮਾਲੇ ਦਾ ਖੂਹ ਜਿਹੜਾ ਸੀ ਉਹਨੇ ਵਾਹੀਆਂ ਵਾਲਾ ਖੂਹ ਸਾਧਦੇ ਸੀ ਅੱਛਾ ਉਹ ਵੀ ਆਪਣੇ ਕਮਾਸਾਂ ਦਾ ਸੀ ਕਮਾਸਾਂ ਦਾ ਰਕਬਾ ਹੈ ਕਮਾਸਾਂ ਦਾ ਰਕਬਾ ਠੀਕ ਹੋ ਉਹਨੇ ਵਾਹੀਆਂ ਵਾਲਾ ਖੂਹ ਸਾਧਦੇ ਸੀ ਠੀਕ ਹੋ ਗਿਆ ਅੱਛਾ ਮਾਂ ਗੱਭਰੂ ਦਾ ਮਾਲ ਦਾ ਸ਼ੇਰ ਵੀ ਚੰਗਾ ਭਲਾ ਅੱਛਾ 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 ਅਤੇ ਬਜ਼ੁਰਗੋ ਕਿਵੇਂ ਦਾ ਮਾਹੌਲ ਸੀ ਉਦੋਂ ਇਹ ਮੁਸਲਮਾਨ ਅਤੇ ਸਿੱਖ ਆਪਸ 'ਚ ਮੁਹੱਬਤ ਨਾਲ ਰਹਿੰਦੇ ਸੀ ਬਾਬੇ ਪਿਆਰ ਨਾਲ ਆ ਜਿਹੜਾ ਰੋਜ਼ ਦੀ ਨੀਂਹ ਸੀ ਦੇਖਦੀ ਹੈ ਹਾਂਜੀ ਇਹ ਸਾਈਡ ਹੋਰ ਪਈ ਹੁੰਦੀ ਸੀ ਅੱਛਾ ਇਹ ਕਹਿੰਦੇ ਖਿਲ ਕਿੱਕਰਖਾ 'ਚ ਪਰਲੇ ਦਾ ਕਿੱਕਰਖਾ ਵਿੱਚ ਕੋਈ ਨਾਲਾ ਪਾਣੀ ਵਿੱਚ ਪਾਉਣਾ ਨਾਲ ਦਾ ਪਾਣੀ ਛੱਡਣਾ ਅੱਛਾ ਇਹਨੂੰ ਭਰ ਦੇਣਾ ਵਿੱਚ ਮੱਝੀ ਪਾ ਦੇਣੀਆਂ ਮੱਝਾਂ ਬਿਠਾ ਦੇ ਅਸੀਂ ਸਾਰਿਆਂ 'ਚ ਖੇਡ ਰਹਿਣਾ ਖੇਡਦੇ ਰਹਿਣਾ ਅਤੇ ਰਾਤ ਨੂੰ ਸਿੱਖਾਂ ਨੇ ਬਹਿਣਾ ਇਹ ਛੋਟੀ ਛੋਟੀ ਕੰਧ ਜੀ ਸਮੋਸਿਆਂ ਦੇ ਘਰ ਨਹੀਂ ਹੋਣ ਹਾਂਜੀ ਇਹ ਛੋਟੀ ਛੋਟੀ ਕੰਧ ਹੁੰਦੀ ਸੀ ਏਡੀ ਕੱਚੀ ਅੱਛਾ ਉਹ 'ਤੇ ਬਹਿ ਜਾਣਾ ਸਿੱਖਾਂ ਨੇ ਅਤੇ ਮੁਸਲਮਾਨਾਂ ਰਲ ਕੇ ਪੰਦਰਾਂ ਨੇ ਉਹ ਨੌਕਾ ਰੱਖ ਦੇ ਵਿੱਚ ਕਰਨਾ ਹੇਠਾਂ ਬਹਿ ਜਾਣਾ ਅੱਛਾ ਉਹਨੇ ਗੱਲਾਂ ਕੀਤੀਆਂ ਗੱਲਾਂ ਜਵਾਬ ਲੁੱਤੀ ਜਾਣਾ ਰਾਤ ਨਾਲ ਜਿਵੇਂ ਆਪਾਂ ਸਲੂਕ ਨਾ ਪਈਏ ਸਭ ਪਈਏ ਸਲੂਕ ਸਲੂਕ ਸੀ ਸਾਰਿਆਂ ਦਾ ਮੁਸਲਮਾਨਾਂ ਤੁਹਾਡਾ ਤੁਹਾਡੇ ਬਜ਼ੁਰਗ ਕੀ ਕਰਦੇ ਸੀ ਬਾਬਾ ਲਾਲ ਦਿਆਲ ਸੀ ਜਾਂ ਤੁਹਾਡਾ ਜਿਹੜਾ ਦਾਦਾ ਸੀ ਪੀਰਾ ਇਹ ਕੀ ਕਰਦੇ ਇਹ ਅਸੀਂ ਪਹਿਲਾਂ ਹੈਗੇ ਜ਼ਿਮੀਂਦਾਰਾਂ ਕਰਦੇ ਜ਼ਿਮੀਂਦਾਰਾਂ ਕਰਦੇ ਹੋ ਸਾਡੀ ਆਪਦੀ ਪਈ ਕਿ ਵਿਆਹ ਵਿੱਚ ਪਿੱਛੋਂ ਆਣ ਕੇ ਅੱਛਾ ਜ਼ਮੀਨ ਤੁਹਾਡੀ ਆਪਣੀ ਵੀ ਹੈਗੀ ਸੀ ਤੇ ਠੇਕੇ ਠੁਕੇ ਵੀ ਲੈਂਦੇ ਸੀ ਹਾਂ ਹਿੱਸੇ ਦੇ ਹਿੱਸੇ ਦੇ ਤੀਜਾ ਹਿੱਸਾ ਦੇ ਜਾਂਦਾ ਕਿੰਨਾ ਦੀ ਜ਼ਮੀਨ ਵਾਉਂਦੇ ਰਹੇ ਹੋ ਇਹਨਾਂ ਦੀ ਵਾਰ ਬਾਰ ਚਿਰ ਭਾਗੀ ਕੀ ਨਹੀਂ ਹਾਂ ਆਪ ਜਿਹਦੇ ਪੈਂ ਚ ਜਿਆ ਸ਼ ਆਇਆ ਹੁੰਦਾ ਸਲਾਮ ਕੇ ਅੱਛਾ ਇਹ ਪ੍ਰੇਮ ਸਿੰਘ ਦੀ ਪ੍ਰੇਮ ਸਿੰਘ ਚੰਗਾ ਸੀ ਪ੍ਰੇਮ ਸਿੰਘ ਦੀ ਤੁਹਾਡੀ ਮੇਰੀ ਸਮਾਜ ਦੀ ਹੀ ਵਾਰ ਅੱਛਾ ਜਦੋਂ ਕਹਿੰਦੇ 18 ਸਾਲ ਸਨ ਹੋਏ ਵਾਰ 18 ਸਾਲ ਅੱਛਾ ਬਜ਼ੁਰਗੋ ਜਿੱਥੇ ਹਾਂ ਅਸ਼ਰਫ ਪੈਂਚ ਕੇ ਜਿਹੜੇ ਘਰ 'ਚ ਰਹਿੰਦੇ ਨੇ ਇਹ ਜਿਹੜਾ ਇਹ ਹੈਗਾ ਇੱਥੇ ਕੌਣ ਰਹਿੰਦੇ ਹੁੰਦੇ ਸੀ ਇਹ ਉਸਮਾਨ ਤੇ ਪਾਨਸ ਹਾਂ ਇਹ ਦੋ ਭਰਾ ਚਾਰ ਭਰਾ ਸਨ ਅੱਛਾ ਇੱਕ ਉਤਮ ਸਿੰਘ ਤੇ ਪਾਨ ਸਿੰਘ ਹਾਂਜੀ ਤੇ ਅਰਜਨ ਸਿੰਘ ਹਾਂਜੀ ਤੇ ਕੇਹਰ ਸਿੰਘ ਅਸੀਂ ਅੱਜ ਦੇ ਮਿਉਂ ਹੁੰਦੇ ਨੇ ਹਾਂਜੀ ਅਰਜਨ ਸਿੰਘ ਅੱਜ ਦੇ ਰਾਜਮੰਤਰ ਹੁੰਦੇ ਨੇ ਹਾਂਜੀ ਉਸਮਾਨ ਤੇ ਪਾਨਸ ਇਕੱਠੇ ਸਨ ਦੋਵੇਂ ਭਰਾ ਉਹ ਇੱਥੇ ਹੁੰਦੇ ਸਨ ਅੱਛਾ ਉਹ ਇੱਥੇ ਸੀ ਉਹ ਦੋਵੇਂ ਭਰਾ ਇੱਥੇ ਸਨ ਤੇ ਬਜ਼ੁਰਗੋ ਜਦੋਂ 47 ਤੋਂ ਪਹਿਲੇ ਇਹ ਸਾਰੇ ਲੋਕ ਸਾਈ ਵੀ ਰਹਿੰਦੇ ਸੀ ਇੱਥੇ ਸਿੱਖ ਵੀ ਰਹਿੰਦੇ ਸੀ ਸਾਈ ਦੇ ਨਿਹੰਗ ਬਣੇ ਸਨ ਮੁਸਲਮਾਨ ਵੀ ਰਹਿੰਦੇ ਸੀ ਅਤੇ ਖੱਤਰੀ ਵੀ ਰਹਿੰਦੇ ਸੀ ਸਾਰੀਆਂ ਕੌਮਾਂ ਰਹਿੰਦੀਆਂ ਹੁੰਦੀਆਂ ਸੀ ਅਤੇ ਉਦੋਂ ਕੋਈ ਮਜ਼ਹਬ ਦੇ ਲਿਹਾਜ਼ ਨਾਲ ਲੜਾਈ ਤਾਂ ਨਹੀਂ ਸੀ ਹੋਈ ਕੋਈ ਕਿਸੇ ਨੂੰ ਜਾਣਦਾ ਨਹੀਂ ਕੋਈ ਗੁਰਦੁਆਰਾ ਕਿੱਥੇ ਜੇ ਹੁੰਦਾ ਸੀ ਗੁਰਦੁਆਰਾ ਹੁੰਦਾ ਸੀ ਵਿੱਚ ਵਿਚਕਾਰ ਸੀ ਗੁਰਦੁਆਰਾ ਜਿੱਥੇ ਉਹ ਟੁੱਡੀ ਟੱਡੀ ਰਹਿੰਦੇ ਨੇ ਅੱਛਾ ਅੱਛਾ ਜਿੱਥੇ ਉਹ ਜੰਜ ਘਰ ਇਹਦੇ ਨਾਲ ਗੁਰਦੁਆਰਾ ਪਿੱਛੇ ਜਿਹਾ ਇਹ ਸਾਰਾ ਗੁਰਦੁਆਰਾ ਹੀ ਸੀ
हिंदुआ भी इबादत करने फसल दिंदियां थले गरदीपा पुत्र गजार बकार एक और छोटा मैं ना भूल गया प्रेम अंदर चंडा पुत्र प्रेम से कोई नहीं देखो बचपन गलिया गुजरिया बजुर्गो वेले दी गल्ला ने जो सारे कौमा कठिया बिलकुल कोई फर्क ही नहीं सेगा कोई फर्क नहीं सी हैगा कोई किसने ऐसा तू की करना कोई करना वो यहाँ है भाई ना करन तो कदे कोई लड़ाई झगड़ा नहीं थी की थी नहीं कदे किसी नहीं किसी किसी पटियां कर दे था पटियां कर दे सी पटियां तो मुसलमान वो सारे मुसलमान मुसलमान ना पे वो कर दे सी एक खतरनाक कार से गा अच्छा एक खतरियां दा कार सी शाम की पटियां पूरा उन्होंने दुकान वाला सी बस ते बुजुर्गो मैं पटियां जा मेरी मासी जो मैं जानता हूं अच्छा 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 बुजुर्गो ए संताली तो पहले थाना किथे हुंदा सी अपने पिंड दा उथे ही मांगा ही मांगे मांगा थाना हुंदा सी मांगा थाना ए हुण भी मांगा ही उदों ही मांगा 76 सालां बाद भी ओही है मांगा ही थाना ते बुजुर्गो होर कोई गल इस पिंड दी यार कहंदे ने कि ओ जिहड़े है सी जिन्हां नूं भागी के कहंदे हुंदे सी आहो इन्हां दा लंगर लुंगर भी चलदा हुंदा सी भागी के जिवें मैं दस्सिया ना अगे ओह यार 1100 कमा के मार के सन ते दाने हार च मका लैंदे सी हार च मुक जांदा सी तू चला गया ना मेरे को दाने कोई आखण लै जा अच्छा मैं चले मैनूं आखण लै जा ओह बोलदे नहीं किसे नूं रोचिया उहनां ने तो बाई ने उठ मुझे ना ही सुख देई अच्छा उहने सवेरे उठना जिहदे घर तेरे घर लवेरा नहीं ना उहने आवाजां मारी तो उठो लस्सी लिओ जाके बाकी माड़े बंदे हाथ भी रखदे दाने लै जा मालक होना माई ने वाजा मारनिया उठ के रोजे रख लो लस्सी लो मक्खन पा के दे देना बड़ा ख्याल मोहब्बत आलिया गल मुसलमान बुजुर्गो चंगे वेले सी ओ चंगा ओ लोग सी संताली जो आई है जो वंड होण लगी है फिर कोई लड़ाई झगड़ा तो नहीं अपने पिंड च होया सी कोई किसी नूं मारिया तो नहीं किसी ने ते ए सारे जड़े ने ए अमन मान नाल उठ के गए ने मिल के गए ने सारे जब छड़ के आंदे रहे ने अच्छा छड़ के आंदे रहे ने ते जदों ए इत्थों निकले ने
ਇਹਨਾਂ ਨੂੰ ਕੋਈ ਖਤਰਾ ਖੁਤਰਾ ਤਾਂ ਨਹੀਂ ਸੀ ਵੀ ਕੋਈ ਮਾਰੇਗਾ ਜਾਂ ਆਪਣੇ ਪੇਟ ਸ਼ਾਮ ਕੀ ਪੱਟੀਆਂ ਸੀ ਇਹ ਵੀ ਸਾਰਾ ਮੰਗਦਾ ਸੀ ਕੋਈ ਨਹੀਂ ਮਾਰਦਾ ਕਿਤੇ ਵੀ ਮੀਰ ਮੁਹੰਮਦ ਬੜੇ ਮਾਰਦੇ ਸੀ ਮੀਰ ਮੁਹੰਮਦ ਮਾਰਦੇ ਸੀ ਉੱਥੇ ਮਾਰਦੇ ਆਪਣੇ ਜਿਹੜੇ ਪਿੰਡ ਵਾਲੇ ਨੇ ਇਹ ਸਾਰੇ ਮਿਲ ਕੇ ਗਏ ਇਹਨਾਂ ਨੂੰ ਛੱਡ ਕੇ ਆਏ ਇਹਨਾਂ ਪਿੰਡ ਦੇ ਛੜ ਬਾਬਾ ਕਸੀਟਾ ਆਇਆ ਤੇ ਬਹੁਤ ਬੰਦੜ ਆ ਕੇ ਜਾਂਦੇ ਵੱਡੇ ਵੱਡੇ ਹਾਂਜੀ ਉਹਨਾਂ ਨੂੰ ਛੱਡ ਕੇ ਆਉਣਾ ਠੀਕ ਹੈ ਤੇ ਬਜ਼ੁਰਗੋ ਜਦੋਂ ਇੱਥੋਂ ਗਏ ਨੇ ਰਾਤ ਨੂੰ ਨਿਕਲੇ ਕਿ ਦਿਨੇ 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 ਗਏ ਨੇ ਆਪਣਾ ਸਮਾਨ ਲਗਾਇਆ ਸੀ ਕਿ ਛੱਡ ਗਏ ਸੀ ਕੋਈ ਲੈ ਗਿਆ ਕੋਈ ਛੱਡ ਗਿਆ ਕੋਈ ਲੈ ਗਿਆ ਗੱਡੇ ਗੁੱਡੇ ਜੋੜ ਕੇ ਲਗਾਇਆ ਸੀ ਮਾਲ ਛੱਡ ਗਏ ਸੀ ਡੰਗਰ ਤੇ ਜਿਹੜੇ ਖਤਰੇ ਨੇ ਬੈਂਕੇ ਸ਼ਾਹ ਹਾਂ ਉਹ ਤਾਂ ਖਤਰੇ ਨੂੰ ਪਹਿਲਾਂ ਹੀ ਪਤਾ ਸੀ ਉਹ ਪਹਿਲਾਂ ਉਹਦੇ ਬੈਲ ਦੇ ਵਿੱਚ ਉਹਨੇ ਬਣਾਈ ਸੀ ਭੈਣ ਜੀ ਵੀ ਰੁਪਈਆਂ ਵਾਲੀ ਅੱਛਾ ਉਹ ਕੀ ਸਾਧਨ ਉਹਨੂੰ ਬੈਂਕ ਹਾਂ ਉਹਦੇ ਪੈ ਜੋ ਉਹ ਪਹਿਲਾਂ ਆਦਿ ਘੋੜੇ ਦੇ ਢੋਣ ਲੈ ਲੈਂਦੇ ਸਾਂਝ ਜੀ ਅੱਛਾ ਖੁਰਜੀ ਭਰ ਕੇ ਲੈ ਜਾਓ ਇਲਮ ਕਰ ਪਾਇਆ ਕੀ ਉਹਨੇ ਆਏਗਾ ਪਹਿਲੇ ਪਹਿਲੇ ਉਹਨੇ ਆਪਣਾ ਸਾਰਾ ਸਮਾਨ ਮਾਰਟ ਹੋ ਲਿਆ ਪੈਸਾ ਪਾ ਸਭ ਲੈ ਗਿਆ ਪਹਿਲੇ ਬੇਰੀ ਸ਼ਾਹ ਜਿਹੜਾ ਸੀ ਬੈਂਕੇ ਨਹੀਂ ਬੈਂਕੇ ਬੈਂਕੇ ਸ਼ਾਹ ਜਿਹੜਾ ਸੀ ਇਹ ਸਾਰਾ ਲੈ ਗਿਆ ਸੀ ਬੈਂਕੇ ਸ਼ਾਹ ਦੇ ਨੰਦ ਤੇ ਸੋਹਣ ਤੇ ਬਿਆਹੀ ਚਾਰ ਭਰਾ ਅੱਛਾ ਇਹ ਲੈ ਗਏ ਸੀ ਫਿਰ ਇਹ ਖੱਤਰੀ ਸੀ ਇਹ ਖੱਤਰੀ ਸੀ ਖੱਤਰੀ ਉਹ ਚ ਬਾਅਦ ਬਾਂਬਣ ਵੀ ਹੈਗੇ ਸੀ ਆਪਣੇ ਪਿੰਡ 'ਚ ਹਾਂ ਦੋ ਘਰ ਸੀ ਬਾਂਬਣ ਕਿਹੜਾ ਕਿਹੜਾ ਇੱਕ ਤਾਂ ਹੈਗਾ ਉਹ ਜਿੱਥੇ ਹੁੰਦਾ ਨਹੀਂ ਤੈਨੂੰ ਖੜ ਪਤਾ ਕਿ ਨਹੀਂ ਹਾਂ ਉਹਦੇ ਸ਼ਰੀਫ ਨਹੀਂ ਹੁੰਦਾ ਕੁਤਬੇ ਦਾ ਜਵਾਈ ਹਾਂਜੀ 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 ਆ ਵਿੱਚ ਉਹਦੇ ਜਿਹੜਾ ਸਾਹਮਣਾ ਇਸਦਾ ਘਰ ਸਾਹਮਣਾ ਹਾਂ ਉਸ ਬਾਮਨ ਦਾ ਘਰ ਅੱਛਾ ਉਹਦਾ ਨਾਂ ਕੀ ਸੀ ਉਹਦਾ ਰੀਸ਼ਾ ਰੀਸ਼ਾ ਰਾਮ ਅੱਛਾ ਰੀਸ਼ਾ ਰਾਮ ਤੇ ਚਰਨਦਾਸ ਚਰਨਦਾਸ ਇਹ ਦੋ ਬ੍ਰਾਹਮਣ ਸੀ ਦੋ ਇਹ ਦੋ ਭਰਾ ਉਧਰ ਜਿਹੜਾ ਬਾਊ ਬਲੇਰੀਆ ਹੁੰਦਾ ਹਾਂ ਦੋ ਉਧਰ ਹੁੰਦੇ ਸਨ ਅੱਛਾ ਦੋ ਉਧਰ ਉਹਨਾਂ ਦਾ ਕੀ ਨਾਂ ਸੀ ਉਹਨਾਂ ਦਾ ਨਾਂ ਵੇਖ ਮੈਨੂੰ ਭੁੱਲ ਗਿਆ ਭੈਣ ਜੀ ਵਾ ਦੋ ਉਹ ਦੋ ਭਰਾ ਉਹ ਜ਼ਿਮੀਂਦਾਰ ਕਰਦੇ ਇਹ ਵੀ ਜ਼ਿਮੀਂਦਾਰ ਬਾਂਬਣ ਕਰਦੇ ਸੀ ਅੱਛਾ ਇਹਨਾਂ ਘਰ ਬਾਂਬਣਾ ਇਹ ਸੀ ਅਤੇ ਮਾਲ ਵਾਲੀ ਵੇਲੀਆ ਗੱਲਾਂ ਸੀ ਅੱਛਾ ਅੱਜ ਜਦੋਂ ਨਰ ਲਾ ਕੇ ਮੁੰਡੇ ਮੁੰਡੇ ਰਹਿੰਦੇ ਹਾਂ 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 ਇਹ ਗੱਲਾਂ ਸੀ ਉਹਨਾਂ ਦਾ ਇਹ ਵੇਲੀ ਸੀ ਗੱਲੇ ਵਾਲੇ ਜਿਹਨਾਂ ਨੂੰ ਕਹਿੰਦੇ ਇਹ ਗੱਲਾਂ ਸੀ ਇਹ ਮਾਲ ਵਾਲੀ ਵੇਲੀ ਸੀ ਉਹਨਾਂ ਬਾਂਬਣਾ ਦੀ ਅੱਛਾ ਜਿਹੜੇ ਜਿਹੜੇ ਰਹਿੰਦੇ ਸਨ ਅੱਛਾ ਸ਼ਰੀਫ ਦੇ ਸਾਹਮਣੇ ਠੀਕ ਹੈ ਘਰ ਉਹ ਸੀ ਅਤੇ ਇਹ ਮਾਲ ਵਾਲੀ ਵੇਲੀ ਸੀ ਨਾਂ ਨਹੀਂ ਯਾਦ ਕੇ ਭੁੱਲ ਗਏ ਨੇ ਔਰ ਨਾਂ ਰੀਸ਼ਾ ਰਾਮ ਅੱਛਾ ਰੀਸ਼ਾ ਰਾਮ ਅਤੇ ਚਰਨਦਾਸ ਚਰਨਦਾਸ ਇਹ ਤਾਂ ਦੋ ਹੋ ਗਏ ਦੋ ਘਰ ਕਹਿੰਦੇ ਹੋਰ ਬ੍ਰਾਹਮਣ ਉਹ ਪੜ੍ਹਿਆ ਸੁਭਾਅ ਮੈਨੂੰ ਨਾਂ ਭੁੱਲ ਗਿਆ ਉਹ ਜਿਹੜੇ ਬਾਊ ਬਲੇਰੀਆ ਅੱਛਾ ਅੱਛਾ ਉਹਨਾਂ ਉਹ ਜ਼ਿਮੀਂਦਾਰ ਉਹ ਵੀ ਕਰ ਉਹ ਵੀ ਜ਼ਿਮੀਂਦਾਰ ਕਰ ਮੈਨੂੰ ਨਾਂ ਯਾਦ ਸੀ ਹੁਣ ਦੁਬਿਆ ਨਹੀਂ ਕੰਮ ਕਰ ਹਾਂ 76 ਸਾਲ ਹੋ ਗਏ ਤੇ ਪਾਕਿਸਤਾਨ ਬਣੇ ਨੂੰ ਉਸ ਤੋਂ ਪਹਿਲੇ ਦੀਆਂ ਗੱਲਾਂ 90 ਤੋਂ ਬਣ ਜੀ ਉਮਰ ਹਾਂਜੀ 90 ਤੋਂ ਜ਼ਿਆਦਾ ਉਮਰ ਹੈ ਤੁਹਾਡੀ ਜੀ ਉਮਰ ਦਾ ਵੀ ਤਕਾਜ਼ਾ ਹੈਗਾ ਤੇ ਬਜ਼ੁਰਗੋ ਫਿਰ ਉਸ ਤੋਂ ਬਾਅਦ ਇੱਥੇ ਸਾਰੇ ਚਲੇ ਗਏ ਅਮਨ ਅਮਾਨ ਨਾਲ ਤੇ ਕੋਈ ਮਿਲਣ ਵੀ ਆਇਆ ਕਦੇ ਆਇਆ ਸੀ ਕੌਣ ਅੱਜ ਦਾ ਸ਼ਰ ਪੈ ਜਾਂਦਾ ਅੱਛਾ ਇਹ ਇਹ ਆਇਆ ਸੀ ਮਿਲਣ ਉਤਮ ਸਿੰਘ ਉਤਮ ਸਿੰਘ ਆਇਆ ਸੀ ਮਿਲਣ ਇਹ ਆਇਆ ਸੀ ਉਹ ਜਦੋਂ ਸ਼ਾਹ ਕਬਾਦਸ਼ਾਹ ਨਹੀਂ ਸੀ ਹੁੰਦਾ ਹਾਂ ਉਹ ਦੋਹਰਾ ਇੱਥੋਂ ਦਾ ਅੱਛਾ ਜਗਿੰਦਰ ਉਹਨਾਂ ਨਾਲ ਉਹ ਵੀ ਆਇਆ ਉਹਦਾ ਦੋਹਤਰਾ ਵੀ ਆਇਆ ਸੀ ਉਹ ਤਾਂ ਮਾਈ ਦਾ ਰੱਖ ਲਿਆ ਉਹਨੂੰ ਮਾਈ ਉਹਦੀ ਨਾਨਿਆਂ ਨੇ ਰੱਖ ਲਈ ਅੱਛਾ ਉਹਦਾ ਪੁੱਤਰ ਕੋਈ ਨਹੀਂ ਸੀਗਾ ਅੱਛਾ ਉਹਨੇ ਦੋਹਰਾ ਦੋਹਤਰਾ ਰੱਖਿਆ ਹੋਇਆ ਸੀ ਦੋਹਰਾ ਉਹ ਪਿੱਛੋਂ ਕਿੱਥੋਂ ਦਾ ਸੀ ਇੱਧਰ ਰੱਖ ਸੀ ਉਹਦਾ ਕੇ ਪਿੰਡ ਦਾ ਨਾਂ ਸੀ ਪਹਿਲੀ ਵਾਰੀ ਬਾਬਾ 100-200 ਕਮਾ ਮਾਰ ਕੇ ਸੀ ਅੱਛਾ ਵੱਡੇ ਮਾਲਕ ਸੀ ਉਹ ਹਾਂ ਉਹ ਮਾਈ ਦੇ ਸੀ ਕਬਾਲ ਸ਼ਾਹ ਦਾ ਜਿਹੜਾ ਚਬਾਰਾ ਇੱਥੇ ਰਹਿੰਦੇ ਹੁੰਦੇ ਸੀ ਠੀਕ ਹੋ ਗਿਆ ਉਹ ਵੀ ਅੱਛਾ ਆਇਆ ਸੀ ਅੱਛਾ ਉਹ ਵੀ ਆ ਕੇ ਗਿਆ ਉਹ ਵੀ ਆ ਕੇ ਗਿਆ ਉਹ ਵੀ ਆ ਕੇ ਗਿਆ ਤੇ ਬੇਰੀ ਸ਼ਾਹ ਵੀ ਆ ਕੇ ਗਿਆ ਬੇਰੀ ਸ਼ਾਹ ਨਹੀਂ ਮੈਂ ਸੁਣਿਆ ਮੈਂ ਕਿ ਆਇਆ ਸੀ ਮੈਂ ਸਾਹਮਣੇ ਮੈਂ ਨਹੀਂ ਬੇਰੀ ਸ਼ਾਹ ਦੇਖਿਆ ਨਹੀਂ ਲੇਕਿਨ ਉਹ ਕਹਿੰਦੇ ਨੇ ਕਿ ਨੰਬਰਦਾਰ ਕਹਿੰਦੇ ਨੇ ਕਿ ਉਹ ਆਇਆ ਸੀ ਆਪਦੇ ਮਕਾਨ ਦੇਖ ਕੇ ਗਿਆ ਸ਼ਾਇਦ ਪਹਿਲੇ ਆਇਆ ਉਹ ਅੱਜ ਦੀ ਗੱਲ ਨਹੀਂ ਇਹ ਕੋਈ 40 ਸਾਲ ਪੁਰਾਣੀ ਗੱਲ ਹੈ 50 ਸਾਲ ਮੈਨੂੰ ਪਤਾ ਹੀ ਹੋਣਾ ਸੀ ਹਾਂ ਪਤਾ ਤਾਂ ਹੋਣਾ ਸੀ ਲੇਕਿਨ ਉਹ ਹੁੰਦਾ ਕਿ ਕਦੇ ਬੰਦਾ ਆਉਂਦਾ ਆਉਂਦਾ ਚਲਿਆ ਜਾਂਦਾ ਪਿੰਡੋਂ ਬਜ਼ੁਰਗੋ ਬਸ ਇਹ ਹੀ ਗੱਲਾਂ ਪੁੱਛਣੀਆਂ ਸੀ ਤੁਹਾਡੇ ਕੋਲੋਂ ਕਿਉਂਕਿ ਹਿੰਦੁਸਤਾਨ ਦੇ ਵਿੱਚ ਜਿਹੜੇ ਲੋਕ ਗਏ ਨੇ ਨਾ ਉਹ ਅਜੇ ਵੀ ਆਪਣੇ ਪਿੰਡ ਨੂੰ ਯਾਦ ਕਰਦੇ ਨੇ ਉਹ ਕਹਿੰਦੇ ਨੇ ਕਿ ਸਾਡਾ ਪਿੰਡ ਕਮਾਸ ਸੀ ਆ ਅੱਜ ਮੈਂ ਨਾਂ ਪੁੱਛਿਆ ਦੱਸਿਆ ਨਹੀਂ ਮੈਂ ਦੱਸਿਆ ਨਹੀਂ ਤੇਰੇ ਪਿਓ ਦਾ ਨਾਂ ਸੀ ਹਾਂਜੀ ਹਾਂਜੀ ਮੈਂ ਦੋ ਵੱਡਾ ਪੁੰਡਾ ਮੈਂ ਜਾਣ ਮਿਊਜ਼ੀਅਮ ਤੇ ਉਹ ਦੂਜੇ ਛੋਟੇ ਮੈਂ ਜਾਣ ਤੇ ਤੁਸੀਂ ਉਹਨਾਂ ਦਾ ਸਾਰਾ ਦੱਸਿਆ ਦਾਦੇ ਨੂੰ ਦੱਸਿਆ ਮਾਲਾ ਸੰਬੰਧ ਨੂੰ ਜਾਣ ਹਾਂਜੀ ਹਾਂਜੀ ਦਾਦੇ ਨੂੰ ਵੀ ਜਾਣਦੇ ਸੀ ਗੁਰਮੇਜੇ ਨੂੰ ਵੀ ਜਾਣਦੇ ਸੀ ਤੁਸੀਂ ਅਤੇ ਉਹਨਾਂ ਦੇ ਨਾਂ ਜਾਣੀ ਕਿ ਜਿਹੜੇ ਉਹਨਾਂ ਨੇ ਸਾਰਿਆਂ ਦਾ ਤੁਹਾਡਾ ਹੈ ਸੀ ਦਾਦੇ ਨੂੰ ਮੱਖਣ ਸਿੰਘ ਨੂੰ ਨਹੀਂ ਸੀ ਤੁਸੀਂ ਜਾਣਦੇ ਹੋ ਤੁਹਾਡੇ ਸਮਾਜ ਉਹ ਪਰਦਾਦਾ ਉਹਨਾਂ ਦਾ ਹੋਣਾ ਮੈਨੂੰ ਤਾਂ ਪਤਾ ਹਾਂ ਉਹ ਪਰਦਾਦਾ ਸੀ ਉਹਨਾਂ ਦਾ ਉਹਨਾਂ ਨਹੀਂ ਮੈਨੂੰ ਪਤਾ ਲਓ ਜੀ ਮਿਹਰਬਾਨੀ ਬਜ਼ੁਰਗੋ ਉਹ ਨਹੀਂ ਮੈਂ ਵੇਖਿਆ ਸ਼ੁਕਰੀਆ ਹੋਰ ਕੋਈ ਗੱਲ ਪੁੱਛਣੀ ਤੁਸੀਂ 1947 ਜਿਹੜਾ ਇਹ ਇਸ ਵੇਲੇ ਦੀਆਂ ਸਾਰੀਆਂ ਗੱਲਾਂ ਬਜ਼ੁਰਗਾਂ ਕੋਲੋਂ ਪੁੱਛੀਆਂ ਇਹ ਬਜ਼ੁਰਗ ਜਿਹੜੇ ਨੇ ਇਹ ਉਦੋਂ ਕੋਈ 14-15 ਸਾਲ ਉਮਰ ਹੈ ਅਤੇ ਬਜ਼ੁਰਗਾਂ ਨੂੰ ਪੂਰਾ ਇਹ ਨਹੀਂ ਹੈ ਕਿ ਕੋਈ ਗੱਲ ਦਾ ਕਿਸੇ ਦਾ ਕਹੀਏ ਕਿ ਹੁਣ ਵੀ ਜਿਹੜਾ ਉਹਨਾਂ ਦੀ 90 ਤੋਂ ਪਲੱਸ ਹੈ ਯਾਨੀ ਕਿ ਏਜ ਜਿਹੜੀ ਹੈ ਉਹਨਾਂ ਦੀ 90 ਤੋਂ ਜ਼ਿਆਦਾ ਉਮਰ ਹੈ ਲੇਕਿਨ ਹੁਣ ਵੀ ਜਿਹੜਾ ਬਜ਼ੁਰਗਾਂ ਨੇ ਗੱਲਾਂ ਦੱਸੀਆਂ ਨੇ ਉਹਨਾਂ ਨੂੰ ਇਸ ਤਰ੍ਹਾਂ ਯਾਦ ਨੇ ਜਿਵੇਂ ਉਹ ਕੱਲ੍ਹ ਦੀਆਂ ਗੱਲਾਂ ਅਤੇ ਬਜ਼ੁਰਗਾਂ ਨੇ ਬੜੀ ਬੜੀ ਉਹ ਸਾਰੀਆਂ ਜਿਹੜੀਆਂ ਅਸੀਂ 76 ਵਰਿਆਂ ਪਹਿਲੇ ਦੀਆਂ ਗੱਲਾਂ ਲੋਕਾਂ ਕੋਲੋਂ ਪੁੱਛਦੇ ਹੁੰਦੇ ਸੀ ਉਹ ਬਜ਼ੁਰਗਾਂ ਨੇ ਇਸ ਤਰ੍ਹਾਂ ਦੱਸੀਆਂ
कि जिमें उन्होंने अपने हथी पिंड वसाया हों एक एक गल जी बजुर्गों याद इन्होंने सारे सरदारा के नाँ लै सारे जोड़े ब्राह्मण रेंदे से उन्होंने नाँ तो जोड़े खत्री से उन्होंने नाँ तो की करते होंगे जी किस तरह का माहौल से सारिया गलों बजुर्गों असी साझिया कीतियाँ तो होर किसी पिंड जाके थोड़ी गलबात करावे रब रखा।